बच्चों आज असीं पंजवी जमात का गणित विषय का पहला चैप्टर संख्यावां का अभ्यास 1.2 अते 1.3 करांगे। आपां पिछली वीडियो विच दोहराई अते अभ्यास 1.1 हल कीता सी ते इस वीडियो विच आपां अभ्यास 1.2 अते 1.3 नूं हल कीता है। ते बच्चों वीडियो नूं लास्ट तक जरूर देखो ते वीडियो नूं लाइक करो ते जे चैनल सबसक्राइब नहीं किया है ते चैनल नूं सबसक्राइब करो ता जो कोई भी वीडियो मैं बनावां तुहाडे कोल अपने आप पहुंच जावे। बच्चों ये अपना अभ्यास 1.2 हैगा, अध्याय 1 दे संख्यावां दा हैगा। ये अभ्यास 1.2 हल करांगे। हाँ की है बच्चों, पहला सवाल, हेठ लिखियां संख्यावां विच लकीरे अंक दा स्थानक मुल लिखो। बच्चे लकीरे अंक जिदा इहदा स्थानक मुल लिखना हैगा, आपां दोहराई विच सवाल कीते सी इह। तो बच्चों जदों भी असी स्थानक मुल लिखना होवे तो पहले इकाई दहाई नूं पढ़ते होंगे आपां। देखो जिदा इत्थे हैगा बच्चों, दहाई का स्थानक मुल लैना हैगा, आपां की करांगे बच्चों, दो। दहाई का मतलब की है बच्चों, दस। दहाई का मतलब की हैगा बच्चों, दस। तो किन्ना आ गया स्थानक मुल साडे कोल, की आ गया बच्चों, भी। तो दो का स्थानक मुल की होया बच्चों, भी। अगला सवाल है बच्चों, इकाई दहाई सैकड़ा हजार, अपना चार का स्थानक मुल लैना हैगा। चार कितने हैगा बच्चे, कहड़े स्थान पर हैगा, हजार से। तो चार गुणा हजार की बन गया बच्चे, चार हजार। तो इतने चार का स्थानक मुल कि हो गया, चार हजार। अगला सवाल है बच्चे, नब्बे हजार अठ, तो नब्बे हजार अठ में अठ का स्थानक मुल लैना हैगा, यह है इकाई के स्थान पर, ठीक है बच्चे। तो इनू करा आप, इकाई का हो एक गुणा करी दी हैगी, आ गया अपने को अठ। अगला सवाल बच्चों, 99,234, तो नौ का अपना लेना है स्थानक मुल। तो देखो इकाई दहाई सैकड़ा हजार दस हज़ार, तो नौ कितने हैगा भी, दस हज़ार। तो तेन कर दौ नौ गुणा दस हज़ार, कि बन गया बच्चों, नब्बे हज़ार। अगला सवाल बच्चों, 49,716 में आपां ने सत्त का स्थानक मुल देखना हैगा। तो देखो इकाई दहाई सैकड़ा, सत्त कितने बैठा बच्चे, सैकड़े से। तो की करांगे, सत्त गुणा सैकड़ा मतलब सौ, तो कि आ गया बच्चे, सत्त सौ स्थानक मुल आ गया। नैक्सट बच्चे, 47,168, देखो ये आप सत्त का स्थानक मुल पता करना है, इकाई दहाई सैकड़ा हज़ार। सत्त कितने हैगा बच्चे, हज़ारवें स्थान पर हैगा। तो की हो गया, सत्त गुणा हज़ार, कि हो गया बच्चे, सत्त हज़ार। अगला सवाल है बच्चे, 63,184, तो ये भी देखो बच्चे, इकाई दहाई सैकड़ा हज़ार दस हज़ार, तो छे कितने हैगा, दस हज़ार से। तो छे न दस हज़ार नाल गुणा कर दो, कि आ गया बच्चे, सठ हज़ार। तो अगला सवाल देखो बच्चे, हाँ 29,999, ये भी सेम हैगा बच्चे, आ सवाल तुम्हें आप करना है कि आ दो कितने हैगा, दस हज़ार, तो दो दस हज़ार गुणा कर दो, तो अपने सवाल निकल जाएगा। बच्चों अगला सवाल है, हेठ लिखिया संख्यावां विचों लकीरे अंक का अंकित मुल लिखो। बच्चों जो तो अंकित मुल आपां पता करना होंदा बहुत ही आसान है, जो अंक लिखा होया उही अंकित मुल हैगा उहदा। जिवें देखो इहदे विच अठ, अठ का अंकित मुल की होएगा, इत्थे आपां इकाई दहाई सैकड़ा करन की लोड़ नहीं हैगी, चाहे वह मतलब इकाई के स्थान पर हो, दहाई सैकड़ा हज़ार दस हज़ार, देखने कोई लोड़ नहीं। अठ का अंकित मुल अठ, दो का दो, दो का दो, तीन का तीन, दो का दो। तो इतने दो का अंकित मुल कितना हो गया बच्चों, दो। चार का अंकित मुल कितना हो गया बच्चे, चार। अठ का अंकित मुल अठ, नौ का अंकित मुल नौ, सत का अंकित मुल सत, सत का अंकित मुल सत, छे का अंकित मुल छे, पांच का अंकित मुल पांच। बच्चे देखो अपने इकाई दहाई करने की लोड़ नहीं, कोई भी ज मतलब जिहड़ा अंक जिथे भी मर्जी बैठा हो, जिहड़े मर्जी अंक ते हो, तो उहदा अंकित मुल वह संख्या आप ही होंदी है। बच्चे अगला है, हेठ लिखिया संख्यावां विस्तृत रूप में लिखो। आप दोहराई में सवाल किए विस्तृत रूप में लिखना, किदा लिखना है बच्चों, बहुत ही आसान होंगे है। आपको की करना होंगे, स्थानक मुल लिखने होंगे आप दे। जिदा देखो आएगा अपने कोल इकाई हो गया, आ दहाई हो गया, आ सैकड़ा हो गया, ठीक है। तो जिदा आप लिखा हुआ इतने, तो दो का स्थानक मुल कि हो गया इकाई के बैठे, जो दो गुणा एक हो गया बच्चे, दो। तो दहाई का स्थानक मुल कि दहाई मतलब दस, तीन गुणा दस बच्चे हो गया तीह। तो सैकड़ा, सैकड़ा मतलब सौ,
ਤੇ 2 ਦਾ ਸਥਾਨਕ ਮੁੱਲ ਕਿੰਨਾ ਹੋ ਗਿਆ 2 ਗੁਣਾ 100 ਇਹ ਹੋ ਗਿਆ 200 ਤੇ ਜਦੋਂ ਅਸੀਂ ਇਹਨੂੰ ਵਿਸਤ੍ਰਿਤ ਰੂਪ ਚ ਕਿੱਦਾਂ ਲਿਖਾਂਗੇ ਬੱਚਿਓ ਆ ਪਹਿਲੇ ਲਿਖਤਾ ਆਪਾਂ 200 ਜਮਾ 30 ਤੇ ਜਮਾ 2 ਇਹ ਸਾਡਾ ਕੀ ਹੋ ਗਿਆ ਬੱਚਿਓ ਵਿਸਤ੍ਰਿਤ ਰੂਪ ਹੋ ਗਿਆ ਕਿਉਂਕਿ ਇਹਨਾਂ ਨੂੰ ਅਗਰ ਜੋੜਾਂਗੇ ਤਾਂ ਆਹੀ ਸੰਖਿਆ ਆ ਜਾਏਗੀ ਨੈਕਸਟ ਵਨ ਬੱਚਿਓ ਅਗਲਾ ਹਾਂ ਇਹਨੂੰ ਦੇਖੋ ਬੱਚੇ ਇਕਾਈ ਦਾ ਇਹ ਸੈਂਕੜਾ ਲਿਖ ਲਓ ਅਤੇ ਇਹਦਾ ਸਥਾਨਕ ਮੁੱਲ ਕਿੰਨਾ ਹੋ ਗਿਆ ਬੱਚਿਓ 0 ਇਹ ਦਹਾਈ 'ਤੇ ਬੈਠਾ ਹੋਇਆ 8 ਗੁਣਾ 10 ਬਰਾਬਰ ਹੈ 80 ਅਗਲਾ ਬੱਚਿਓ ਸੈਂਕੜਾ ਸੈਂਕੜਾ ਮਤਲਬ 100 ਨਾਲ ਗੁਣਾ ਹੋਏਗੀ ਇਹਨੂੰ ਅਤੇ ਹੋ ਗਿਆ ਆਪਣੇ ਕੋਲ 100 ਅਤੇ 1000 ਦਾ ਬੱਚਿਓ ਹੋ ਗਿਆ 4 ਗੁਣਾ 1000 ਇਹ ਹੋ ਗਿਆ 4000 ਅਤੇ ਕਿੱਦਾਂ ਲਿਖਾਂਗੇ ਬੱਚੇ ਨੂੰ ਪਹਿਲੇ ਦੇਖੋ 4 ਮਤਲਬ ਤੁਸੀਂ ਇੱਥੋਂ ਸਮਝ ਲਓ ਇਕਾਈ ਦਾ ਇਹ ਸੈਂਕੜਾ 1000 ਮਤਲਬ 1000 ਕਿੰਨਾ ਹੈਗਾ 4000 ਅੱਗੇ ਕਿੱਥੇ ਬੈਠਾ ਬੱਚੇ ਸੈਂਕੜੇ 'ਤੇ ਇੱਕ ਸੈਂਕੜਾ ਮਤਲਬ 100 8 ਦਹਾਈਆਂ ਮਤਲਬ 80 ਅਤੇ 0 ਲਿਖਣ ਦੀ ਲੋੜ ਨਹੀਂ ਇਹ ਆਪਣਾ ਆ ਗਿਆ ਬੱਚਿਓ 4180 ਦਾ ਵਿਸਤ੍ਰਿਤ ਰੂਪ ਇਹਨੂੰ ਅਗਰ ਜੋੜ ਕਰਾਂਗੇ ਸਾਡੇ ਕੋਲ ਆਹੀ ਸੰਖਿਆ ਆ ਜਾਏਗੀ ਅਗਲਾ ਸਵਾਲ ਹੈ ਬੱਚਿਓ ਸੀ ਪਾਠ ਇਹ ਵੀ ਵਿਸਤ੍ਰਿਤ ਰੂਪ ਵਿੱਚ ਲਿਖਣਾ ਹੈਗਾ ਆਪਣਾ ਆਪਾਂ ਨੇ ਦੇਖੋ ਇਹਨੂੰ ਵੀ ਇਕਾਈ ਦਹਾਈ ਕਰ ਲਓ ਪਹਿਲੇ ਆ ਗਏ ਸਾਡੇ ਕੋਲ ਇਕਾਈ ਦਹਾਈ ਸੈਂਕੜਾ 1000 ਅਤੇ 10000 ਹੁਣ ਪਹਿਲੇ ਆਪਾਂ ਇਕਾਈ ਦੇ ਸਥਾਨ ਵਾਲਾ ਆਪਾਂ ਸਥਾਨਕ ਮੁੱਲ ਲੈਣਾ ਹੈਗਾ ਮਤਲਬ ਇੱਕ ਜਿਹੜਾ ਇਕਾਈ ਦੇ ਹੁੰਦਾ ਉਹਨੂੰ 1 ਨਾਲ ਗੁਣਾ ਕਰਦੇ ਹਾਂ ਆ ਗਿਆ ਇੱਕ ਦਹਾਈ ਵਾਲਾ ਜਿਹੜਾ ਅੰਕ ਹੁੰਦਾ ਉਹਨੂੰ ਆਪਾਂ 10 ਨਾਲ ਗੁਣਾ ਕਰਦੇ ਹਾਂ ਉੱਥੇ ਆ ਗਿਆ ਬੱਚਿਓ 10 ਸੈਂਕੜਾ ਮਤਲਬ 100 ਨਾਲ ਗੁਣਾ ਕਰਾਂਗੇ 8 ਗੁਣਾ 100 ਇਹ ਆ ਗਿਆ ਬੱਚੇ ਸਾਡੇ ਕੋਲ 800 ਅਤੇ 1000 ਵਾਲਾ ਕੀ ਕਰੇਗਾ ਬੱਚੇ 7 ਗੁਣਾ 1000 ਇਹ ਆ ਗਿਆ 7000 ਅਤੇ ਆ ਗਿਆ 10000 ਅਤੇ ਕੀ ਹੈ ਬੱਚਿਓ 2 ਗੁਣਾ 10000 ਕਿੰਨਾ ਗਿਆ ਇਹ 20000 ਬੱਚੇ ਸਿੱਧੀ ਗੱਲ ਹੈਗੀ ਇਹਨਾਂ ਦਾ ਜਿਹੜਾ ਸਥਾਨਕ ਮੁੱਲ ਕੱਢ ਕੇ ਉਹਨਾਂ ਨੂੰ ਆਪਸ ਜੋੜ ਦਾ ਚਿੰਨ੍ਹ ਲਗਾ ਦਿਓ ਅਤੇ ਆਪਣਾ ਵਿਸਤ੍ਰਿਤ ਰੂਪ ਬਣ ਜਾਂਦਾ ਹੈਗਾ ਸਿੰਪਲ ਦੇਖੋ ਬੱਚਿਓ ਇੱਥੋਂ ਸ਼ੁਰੂ ਕਰਨਾ ਆਪਾਂ 2 ਕਿੱਥੇ ਹੈਗਾ ਕਿਹੜੇ ਸਥਾਨ 'ਤੇ ਹੈਗਾ 10000 ਅਤੇ 2 ਗੁਣਾ 10000 ਕਿੰਨੇ ਹੋ ਗਏ ਬੱਚੇ 20000 ਇਹ ਸਾਡੇ ਕੋਲ ਹੋ ਗਿਆ 20000 ਸੈਂਕੜਾ ਸੋਰੀ 1000 7000 ਕੀ ਆ ਗਿਆ 1000 ਕਿੱਥੇ 1000 'ਤੇ ਕਿਹੜਾ ਹੈਗਾ 7 ਇਹ ਹੋ ਗਿਆ 7000 ਸੈਂਕੜੇ ਥੱਲੇ ਕੀ 8 ਕਿੰਨੇ ਸੈਂਕੜੇ ਬੱਚਿਓ 800 ਦਹਾਈ 1 ਹੈਗੀ ਹੈ ਅਤੇ ਇਕਾਈ 1 ਹੈਗੀ ਹੈ ਇਹ ਸਾਡਾ ਕੀ ਹੋ ਗਿਆ ਇਹ ਵਿਸਤ੍ਰਿਤ ਰੂਪ ਹੋ ਗਿਆ ਬੱਚਿਓ ਅਗਲਾ ਸਵਾਲ ਹੈ 82994 ਅਤੇ ਇਹਦਾ ਉਹਨੂੰ ਅਸੀਂ ਵਿਸਤ੍ਰਿਤ ਰੂਪ ਵਿੱਚ ਲਿਖਣਾ ਹੈਗਾ ਅਤੇ ਜਿਵੇਂ ਮੈਂ ਪਹਿਲੇ ਵੀ ਕਿਹਾ ਹੈ ਤੁਹਾਨੂੰ ਕਿ ਇਕਾਈ ਦਹਾਈ ਲਿਖ ਲਿਆ ਕਰੋ ਇਕਾਈ ਦਹਾਈ ਸੈਂਕੜਾ 1000 10000 ਬੱਚਿਓ ਪਹਿਲੇ 4 ਦਾ ਸਥਾਨਕ ਮੁੱਲ ਲਿਖਣਾ ਹੈਗਾ ਆਪਣਾ ਇਕਾਈ ਦੇ ਸਥਾਨ 'ਤੇ ਬੈਠਾ ਹੈਗਾ 4 ਗੁਣਾ 1 ਕਿੰਨਾ ਹੋ ਗਿਆ ਬੱਚਿਓ 4 ਆਹ ਦਹਾਈ 'ਤੇ ਹੈਗਾ ਦਹਾਈ ਮਤਲਬ 10 9 ਗੁਣਾ 10 ਬਰਾਬਰ ਹੈ 90 ਅਤੇ ਸੈਂਕੜਾ ਹੈਗਾ ਬੱਚਿਓ ਸੈਂਕੜੇ ਦਾ ਕਿਹੜਾ ਅੰਕ ਹੈਗਾ 9 ਗੁਣਾ 100 ਸੈਂਕੜਾ ਅਗਲਾ ਹੈ ਬੱਚਿਓ 1000 2 ਕਿੱਥੇ ਬੈਠਾ ਬੱਚਿਓ 1000 'ਤੇ 2 ਗੁਣਾ 1000 ਕਿੰਨਾ ਆ ਗਿਆ ਬੱਚਿਓ 2000 ਅਗਲਾ ਬੱਚਿਓ 8 ਕਿੱਥੇ ਬੈਠਾ 10000 'ਤੇ ਇਕਾਈ ਦਹਾਈ ਸੈਂਕੜਾ 1000 10000 ਅਤੇ 8 ਨੂੰ ਕਿਹਦੇ ਨਾਲ ਗੁਣਾ ਕਰਾਂਗੇ 10000 ਨਾਲ ਬੱਚਿਓ ਦੇਖੋ ਕਿੱਦਾਂ ਗੁਣਾ ਕਰੀ ਹੁੰਦੀ ਜਦੋਂ ਕੋਈ 0 ਹੈਗੀਆਂ ਆਪਣੀਆਂ 0 ਸਾਰੀਆਂ ਲਿਖ ਲਓ ਸਾਰੀਆਂ ਕਿੰਨੀਆਂ ਹੈਗੀਆਂ 4 1 2 3 4 ਅਤੇ 8 ਏਕਮ 8 ਕਿੰਨਾ ਬਣ ਗਿਆ ਬੱਚਿਓ 80000 ਅਤੇ ਅਗਲਾ ਸਟੈਪ ਕੀ ਹੈ ਬੱਚਿਓ ਆਪਾਂ ਇੱਥੋਂ ਸ਼ੁਰੂ ਕਰਨਾ ਹੈਗਾ ਲਿਖਣਾ ਜਿੱਦਾਂ 8 10000 'ਤੇ ਹੈਗਾ ਪਹਿਲਾ ਹੋ ਗਿਆ ਸਾਡੇ ਕੋਲ 80000 ਦੂਜਾ ਹੈਗਾ 1000 'ਤੇ 2000 9 ਸੈਂਕੜੇ ਬੱਚਿਓ 900 9 ਦਹਾਈਆਂ 90 ਅਤੇ ਇਕਾਈਆਂ 4 ਅਤੇ ਬੱਚਿਓ ਪਹਿਲੇ ਵੀ ਤੁਹਾਨੂੰ ਦੱਸਿਆ ਸੀਗਾ ਅਗਰ ਇਹਨਾਂ ਦਾ ਜੋੜ ਕਰ ਦਾਂਗੇ ਆਹੀ ਰਕਮ ਆ ਜਾਏਗੀ 82994 ਅਗਲਾ ਸਵਾਲ ਹੈ ਬੱਚਿਓ ਹਾਂ 10073 ਇਹਨੂੰ ਅਸੀਂ ਵਿਸਤ੍ਰਿਤ ਰੂਪ ਵਿੱਚ ਲਿਖਣਾ ਹੈਗਾ ਉਹੀ ਸਟੈਪ ਮੁੜ ਕੇ 3 ਕਿੱਥੇ ਬੱਚੇ ਇਕਾਈ 'ਤੇ ਕੀ ਹੈਗਾ 3 ਗੁਣਾ 1 ਕਿੰਨਾ ਆ ਗਿਆ 3 ਆ ਦਹਾਈ 'ਤੇ ਹੈਗਾ ਬੱਚਿਓ ਦਹਾਈ 7 ਗੁਣਾ ਦਹਾਈ ਮਤਲਬ 10 7 ਦਾ 70 ਅਤੇ 0 ਵਾਲਾ ਇਹਨੂੰ ਲਿਖਣ ਦੀ ਲੋੜ ਨਹੀਂ ਬੱਚਿਓ ਅਤੇ ਆਹ ਆਪਣਾ ਅੱਗੇ ਹੈਗਾ 1000 ਵਾਲਾ ਵੀ ਲਿਖਣ ਦੀ ਲੋੜ ਨਹੀਂ ਕਿਉਂਕਿ 0 ਹੈਗੀਆਂ ਅੱਗੇ ਸਿੱਧਾ ਆ ਜਾਓ ਬੱਚਿਓ 10000 'ਤੇ 1 ਗੁਣਾ 10000 ਬਣ ਗਿਆ ਬੱਚੇ 10000 ਅਤੇ ਇਹਨੂੰ ਵਿਸਤ੍ਰਿਤ ਰੂਪ 'ਚ ਕਿੱਦਾਂ ਲਿਖਾਂਗੇ ਬੱਚਿਓ ਇੱਥੋਂ ਸ਼ੁਰੂ ਕਰਾਂਗੇ ਆਪਾਂ 10000 ਕਿਉਂਕਿ ਜਿਹੜਾ ਇੱਕ ਹੈਗਾ 10000 ਦੇ ਅੰਕ 'ਤੇ ਸਥਾਨ 'ਤੇ ਬੈਠਾ ਹੈਗਾ 10000 ਜਮਾਂ ਅੱਗੇ 70
जमा तीन, इन्हें जोड़ कर दो की आ जाएगा बच्चे 10073। बच्चे नेक्स्ट हैगा अपना एफ पार्ट, ये भी देखो मैं की कह सकता हूँ कि आप इकाई दहाई लिख लिया करो, पहले आसानी हो जाती है, इकाई दहाई सैकड़ा हजार दस हज़ार, इहदा आपां विस्तृत रूप लिखना हैगा। तो इतों शुरू हो जाओ बच्चों, पहले जीरो का स्थानक मुल कितना हो गया, जीरो लिखने की लोड़ नहीं वैसे जीरो वाला, आ अपना हैगा दहाई, तो दहाई एक गुणा दस हो गया बच्चो दस, तो सैकड़े तो है अपने कोल सत्त, यह हो गया साढ़े कोल सत्त सौ, तो उतो बाद बच्चे आएगा तीन कितने हैगा हज़ार, तो तीन गुणा हज़ार तीन हज़ार, तो आ चार किहड़े स्थान पर बैठा बच्चे दस हज़ार, तो चार गुणा दस हज़ार किन्ना हो गया बच्चे चाली हज़ार। तो हुण जदों आपां विस्तृत रूप में लिखना हैगा, पहले आपां लवांगे दस हज़ार वाला चाली हज़ार जमा तीन से हज़ार से बैठा हैगा तीन हज़ार, जिदा कढ़िया होया आपां ने सैकड़ा हैगा बच्चे सत्त सौ, सत्त सैकड़े दहाई एक, एक गुणा दस किन्ने हो गए बच्चे दस हो गए, तो आ जीरो लिखन की लोड़ नहीं अगे, तो इन्हों जोड़ कर दो, जोड़ करना कि बच्चे जो रकम आई आही आएगी उपर तरताली हज़ार सत्त सौ दस। तो बच्चों अगे सवाल हैगा अपना जी और एच, देखो ये भी तुम अपने आप करके देखो, रकम हैगी 61639, पहले नौ का स्थानक मुल कर लो, तीन छे एक छे का, तो बाद इस तरह लिख दौ तो अपना विस्तृत रूप आ जाएगा। अगला सवाल है बच्चों इदा ही सेम 2699 का अपना विस्तृत रूप लिखना हैगा, नौ का स्थानक मुल कढ़ लो, नौ का फिर छे दो फिर मुड़ के लिख दौ, ये सवाल तुम बच्चों आप करो कोशिश अपने आप करन दी। बच्चों अगला अपना अभ्यास 1.3, ये अपना खाली थावान भरनी है, ये देखो या तो आप लिखना है छोटा है बड़ा है या बराबर है, बच्चों आ चिन्ह होंगे इन आप कहें छोटा है, यदा ना है वड्डा है, तो यदा ना है बराबर है, तो आप रकम की तुलना करनी हैगी है कि कि रकम वड्डी है तो कि छोटी है, बच्चों जो चिन्ह लगता है जी पहली रकम होंगी है पहली संख्या होंगी है उन्होंने देख के लगता है। देखो जो रकम संख्या लिखी है 8072, तो दूसरी तरह लिखी है 1873, तो आप देखना कि आ जी संख्या हैगी वड्डी है, जे वड्डी होवे तां आ वाला चिन्ह लगा दिओ, जे ए संख्या इहदे नालों छोटी होवे तां आ लगा दिओ, जे बराबर होवे तां आह लगा दिओ। तो चलो आपां पहला सवाल करके देखते हैं बच्चों, इकाई दहाई सैकड़ा हज़ार, इकाई दहाई सैकड़ा हज़ार, दोनों ही संख्यावां हज़ार विच हैगियां, तो आपां की करांगे पहला अंक देखांगे, आपां सिर्फ पहला अंक देखांगे क्योंकि दोनों ही हज़ार विच हैगे, क्योंकि चार अंक हैगे एक दो तीन चार, एक दो तीन चार, तो इत्थे अठ हैगा इत्थे एक हैगा, तो अठ बच्चों वड्डा होंदा है, तो आप कि चिन्ह लगावे 8072 वड्डा है 1873 तो। नैक्सट बच्चे हो हाँ 9876, इतने है 6799, सब तो पहले बच्चों देखो कि संख्या इकाई दहाई सैकड़ा हज़ार, इकाई दहाई सैकड़ा हज़ार, दोनों हज़ार में है, मतलब दोनों के चार अंक है, जिसे चार अंक हो गए ओ, मतलब मान लो इतने तीन अंक होंगे, इतने चार दे चार वाली नैचुरली वड्डी होगी, सैकड़े तक रहनी सी, तो यह दोनों ही संख्यावान हज़ार दी है, तो ज़्यादा देखने की लोड़ नहीं, फिर अपना पहला अंक ही देखांगे, तो यह नौ की हैगा बच्चे वड्डा हैगा छे नालों, तो इतने की लिखांगे 9876 वड्डा है 6799। अगला सवाल देखो बच्चे 21916, तो इधर की है बच्चे 29161, पहली गल उही इकाई दहाई सैकड़ा हज़ार दस हज़ार, इकाई दहाई सैकड़ा हज़ार दस, दोनों दस दस हज़ार दगिया, तो पहला अंक देखो दो पहले अंक बराबर है, फिर अगला अंक देख लो बच्चे इतने एक हैगा इतने नौ, तो वड्डा कि हो बच्चे नौ वड्डा हो, यह मतलब की होया जो 21916 हैगा वो छोटा है 29161 तो, कि चिन्ह लगेगा बच्चो आ वाला लगेगा छोटा है, तो लिखांगे आपां छोटा है 21916 छोटा है 29161 तो। अगला सवाल देखो बच्चे आ की है अपना 40234, इधर है बच्चों 32234, दोनों संख्यावान दस दस हज़ार दी है, तो पहले अपना पहला अंक देख लो बच्चे इतने तीन हैगा इतने चार हैगा, तो कि संख्या वड्डी है बच्चों आ संख्या वड्डी है आ वाली छोटी है, तो चिन्ह कि लगेगा वड्डा है, इन्हों ग्रेटर दैन भी कह देंगे बच्चों इंग्लिश। अगला बच्चे 35003, दोनों संख्याओं बराबर है, तो आप बराबर है चिन्ह लगा देंगे इज इक्वल टू। अगला है बच्चों 60104,
ਅਤੇ ਇੱਥੇ ਹੈਗਾ 60,140। ਹੁਣ ਦੇਖੋ ਬੱਚਿਓ ਦੋਨੋਂ ਸੰਖਿਆਵਾਂ 10,000 ਤੱਕ ਹੈਗੀਆਂ ਅਤੇ ਕੀ ਕਰਾਂਗੇ ਹੁਣ ਬੱਚਿਓ, ਇੱਥੇ ਵੀ 6 ਬਰਾਬਰ ਹੈਗਾ, ਅਗਲਾ ਅੰਕ ਵੀ ਬਰਾਬਰ ਹੈਗਾ, ਉਹ ਤੋਂ ਅੱਗੇ ਵੀ ਬਰਾਬਰ ਹੈਗਾ, ਫਿਰ ਉਹ ਤੋਂ ਅਗਲਾ ਅੰਕ ਦੇਖ ਲਓ ਬੱਚਿਓ, ਇੱਥੇ 0 ਹੈ ਚੌਥੇ ਅੰਕ 'ਤੇ, ਇੱਥੇ 4, ਮਤਲਬ ਕੀ ਹੋਇਆ ਆਹ ਵਾਲੀ ਸੰਖਿਆ ਵੱਡੀ ਹੈ ਅਤੇ ਆਹ ਕੀ ਛੋਟੀ ਹੈ। ਕੀ ਲਿਖਾਂਗੇ? 60,104 ਛੋਟੀ ਹੈ 60,140 ਤੋਂ। ਅਗਲਾ ਬੱਚਿਓ 52,838, 45,885, ਅਤੇ ਇਹ ਵੀ ਬੱਚਿਓ 10,000 ਤੱਕ ਦੀ ਸੰਖਿਆ ਹੈਗੀ ਹੈ, ਪਹਿਲਾ ਅੰਕ ਦੇਖ ਲਓ ਆਹ ਵੱਡਾ ਹੈ, ਵੱਡੀ ਹੈ। ਅਗਲਾ ਬੱਚਿਓ 99,999, ਆਹ ਸੰਖਿਆ ਹੈਗੀ ਹੈ ਬੱਚਿਓ 1,00,000। ਅਤੇ ਪਹਿਲੀ ਗੱਲ ਦੇਖ ਲਓ ਬੱਚਿਓ, 1, 2, 3, 4, 5 ਅੰਕ ਹੈਗੇ, 1, 2, 3, 4, 5, 6, ਅਤੇ 6 ਅੰਕਾਂ ਵਾਲੀ ਵੱਡੀ ਹੋਏਗੀ, ਮਤਲਬ ਇਹ 10,000 ਤੱਕ ਹੈਗੀ ਹੈ, 1,00,000 ਤੱਕ ਹੈਗੀ ਹੈ, ਅਤੇ ਉਹਨੂੰ ਕੀ ਕਰਾਂਗੇ ਬੱਚਿਓ, 99,999 ਛੋਟਾ ਹੈ 1,00,000 ਤੋਂ। ਹਾਂ ਬੱਚਿਓ ਅਗਲਾ ਹੈ ਸਵਾਲ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਲਿਖੋ, ਅਤੇ ਇਹਨਾਂ ਵਿੱਚੋਂ ਬੱਚਿਓ ਆਪਣੀ ਸੰਖਿਆ ਹੈਗੀਆਂ 1, 2, 3, 4, 5, ਅਤੇ ਸਭ ਤੋਂ ਵੱਡੀ ਸੰਖਿਆ ਲਿਖਣੀ ਹੈਗੀ ਹੈ ਬੱਚਿਓ। ਅਤੇ ਪਹਿਲੇ ਦੇਖ ਲਓ ਮਤਲਬ ਕਿੱਥੋਂ ਤੱਕ ਸੰਖਿਆਵਾਂ ਹੈਗੀਆਂ, 1, 2, 3, 4, ਮਤਲਬ ਸਾਰੇ ਗਿਣਤੀ 4-4 ਹੈਗੀ, 1, 2, 3, 4, 1, 2, 3, 4, 1, 2, 3, 4, 1, 2, 3, 4, 1, 2, 3, 4, ਮਤਲਬ 1,000 ਤੱਕ ਦੀਆਂ ਸੰਖਿਆਵਾਂ ਹੈਗੀਆਂ। ਅਤੇ ਹੁਣ ਦੇਖੋ ਪਹਿਲਾ ਅੰਕ ਦੇਖ ਲਓ 8, 8, 8, ਇੱਥੇ 2 ਹੈਗਾ, ਛੋਟੀ ਹੋ ਗਈ ਬੱਚਿਓ। ਅਤੇ ਹੁਣ ਅਗਲਾ ਅੰਕ ਦੇਖ ਲਓ ਬੱਚਿਓ, ਇਹਦੇ ਵਿੱਚ 1 ਹੈਗਾ, ਇਹ ਵੀ 1 ਹੈਗਾ, ਦੋਨੋਂ ਬਰਾਬਰ ਹੋ ਗਈਆਂ। ਇੱਥੇ 7 ਹੈਗਾ ਅਤੇ ਇੱਥੇ 5 ਹੈਗਾ, ਅਤੇ ਕਿਹੜੀ ਸੰਖਿਆ ਵੱਡੀ ਹੋਈ ਬੱਚਿਓ? ਆਹ ਵਾਲੀ ਸੰਖਿਆ ਵੱਡੀ ਹੋਈ, ਕਿਉਂਕਿ ਦੂਜੇ ਸਥਾਨ 'ਤੇ ਬੱਚੇ ਸੈਂਕੜੇ ਸਥਾਨ 'ਤੇ 7 ਹੈਗਾ, ਅਤੇ ਆਪਣੀ ਸਭ ਤੋਂ ਵੱਡੀ ਸੰਖਿਆ ਕਿਹੜੀ ਹੋਈ ਬੱਚਿਓ? 8,728। ਅਗਲਾ ਸਵਾਲ ਬੱਚਿਓ, 60,060, 66,006, 60,600, 66,660, 60,006, ਅਤੇ ਹੁਣ ਬੱਚਿਓ ਇਹਦੇ ਵਿੱਚ ਦੇਖੋ ਉਹੀ ਗੱਲ ਆ ਗਈ ਆਪਣੀ 10,000 ਤੱਕ ਦੀ ਸੰਖਿਆ। ਪਹਿਲਾ ਅੰਕ ਦੇਖ ਲਓ, ਪਹਿਲਾ ਸਾਰਿਆਂ ਵਿੱਚ 6-6 ਹੈਗਾ ਬੱਚਿਓ, ਠੀਕ ਹੈ। ਅਤੇ ਅਗਲਾ ਅੰਕ ਦੇਖੋ ਬੱਚਿਓ, ਇੱਥੇ 0 ਹੈਗਾ, ਇੱਥੇ 6 ਹੈਗਾ, ਇੱਥੇ 0 ਹੈਗਾ, ਇੱਥੇ ਵੀ 6 ਹੈਗਾ, ਇੱਥੇ, ਅਤੇ ਆਹ ਦੋ ਸੰਖਿਆਵਾਂ ਬਰਾਬਰ ਹੋ ਗਈਆਂ ਬੱਚਿਓ, ਮਤਲਬ ਇੱਥੋਂ ਤੱਕ 66,66 ਹੋ ਗਿਆ। ਹੁਣ ਅਗਲਾ ਤੀਜਾ ਅੰਕ ਦੇਖ ਲਓ ਇਹਨਾਂ ਦੋਨਾਂ ਦਾ, ਇੱਥੇ 0 ਹੈ ਬੱਚਿਓ, ਇੱਥੇ 6 ਹੈ, ਅਤੇ ਵੱਡੀ ਕਿਹੜੀ ਹੋਈ? ਆਹ ਵਾਲੀ ਸੰਖਿਆ ਵੱਡੀ ਹੋਈ ਹੈ। ਇਹ ਲਿਖਾਂਗੇ ਆਪਾਂ 66,660, ਕੀ ਹੈ ਬੱਚਿਓ? ਵੱਡੀ ਸੰਖਿਆ ਹੈਗੀ ਹੈ। ਗੋ ਬੱਚਿਓ ਨੈਕਸਟ ਹੈ ਬੱਚਿਓ, 58,031, 13,258, 35,185, 81,135, 86,311। ਅਤੇ ਬੱਚੇ ਇਹਦੇ ਵਿੱਚ ਦੇਖੋ ਪਹਿਲਾ ਅੰਕ ਦੇਖ ਲਓ, ਕਿਉਂਕਿ ਸਾਰੀਆਂ 10,000 ਤੱਕ ਦੀਆਂ ਸੰਖਿਆਵਾਂ ਹੈਗੀਆਂ, 5 ਹੈ, 1, 3, 8 ਅਤੇ 8, ਅਤੇ ਇਹਨਾਂ ਸਭ ਤੋਂ ਵੱਡੀਆਂ ਸੰਖਿਆਵਾਂ ਕਿਹੜੀਆਂ ਹੈਗੀਆਂ ਬੱਚਿਓ? ਆਹ ਦੋ ਸੰਖਿਆਵਾਂ ਵੱਡੀਆਂ ਹੋ ਗਈਆਂ, ਕਿਉਂਕਿ ਪਹਿਲਾ ਅੰਕ ਵੱਡਾ ਹੈਗਾ ਇਹਨਾਂ ਦੋਨਾਂ ਦਾ। ਅਤੇ ਹੁਣ ਇਹਨਾਂ ਦੋਨਾਂ 'ਚੋਂ ਦੇਖਣੀ ਕਿਹੜੀ ਸੰਖਿਆ ਵੱਡੀ ਹੈਗੀ ਹੈ, ਇੱਥੇ ਦੂਜਾ ਅੰਕ ਦੇਖ ਲਓ, 1 ਹੈਗਾ, ਇੱਥੇ 6 ਹੈ, ਅਤੇ ਮਤਲਬ ਆਹ ਸੰਖਿਆ ਵੱਡੀ ਹੈ, 86,311। ਅਗਲਾ ਹੈ ਬੱਚਿਓ 47,443, 73,434, 44,473, 74,437, 34,478, ਅਤੇ ਇਹਦੇ ਬੱਚਿਓ 10,000 ਤੱਕ ਦੀ ਸੰਖਿਆਵਾਂ ਹੈਗੀਆਂ। ਪਹਿਲਾਂ ਹੈਗਾ 4, 7, 4, 7, ਅਤੇ ਇਹਦੇ 'ਚੋਂ ਆਹ 7 ਤੋਂ ਵਾਲੀਆਂ ਦੋ ਸੰਖਿਆਵਾਂ ਵੱਡੀਆਂ ਹੈਗੀਆਂ, ਅਤੇ ਇਹਨਾਂ 'ਚੋਂ ਵਿੱਚੋਂ ਦੇਖੋ ਕੀ ਕਰਾਂਗੇ ਆਪਾਂ, ਅਗਲਾ ਅੰਕ ਦੇਖਾਂਗੇ, ਅਤੇ 3 ਹੈ ਅਤੇ 4, ਅਤੇ ਆਹ ਸੰਖਿਆ ਵੱਡੀ ਹੋ ਗਈ, 74,437। ਅਤੇ ਬੱਚਿਓ ਜਿਹੜਾ ਆਹ ਸਵਾਲ ਹੈਗਾ ਇਹ ਤੁਸੀਂ ਆਪ ਕਰਨਾ ਹੈਗਾ, ਥੋੜ੍ਹਾ ਜਿਹਾ ਤੁਹਾਨੂੰ ਸਮਝਾਉਣਾ ਹੈਗਾ ਬੱਚਿਓ। 872 ਹੈ, 31,827, 5,183 ਹੈ, 31,725 ਹੈ, 40,426, ਤੁਸੀਂ ਆਪ ਦੇਖਣਾ ਹੈਗਾ ਕਿਹੜੀ ਸੰਖਿਆ ਵੱਡੀ ਹੈ ਅਤੇ ਉਹ ਕਰਨਾ ਹੈਗਾ। ਬੱਚਿਓ ਨੈਕਸਟ ਹੈ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਲਿਖੋ। ਬੱਚਿਓ ਪਹਿਲੇ ਆਪਾਂ ਸਭ ਤੋਂ ਵੱਡੀ ਸੰਖਿਆ ਦੇਖੀ ਸੀ, ਹੁਣ ਆਪਾਂ ਸਭ ਤੋਂ ਛੋਟੀ ਸੰਖਿਆ ਲਿਖਾਂਗੇ ਬੱਚਿਓ। ਪਹਿਲਾ ਹੈ 9,064, 7,372, 8,938, 9,746 ਅਤੇ 9,942। ਹੁਣ ਬੱਚੇ ਸਭ ਤੋਂ ਪਹਿਲਾਂ ਦੇਖੋ ਪਹਿਲਾ ਅੰਕ ਦੇਖਾਂਗੇ ਆਪਾਂ, 9, 7, 8, 9, ਅਤੇ ਆਹ ਸੰਖਿਆ, ਕਿਉਂਕਿ 7 ਛੋਟਾ ਹੈਗਾ ਸਭ ਤੋਂ, ਆਹ ਸੰਖਿਆ ਛੋਟੀ ਹੋਵੇਗੀ, 7,372। ਅਗਲਾ ਹੈ ਬੱਚੇ ਦੇਖਿਓ, 81,018, 80,108, 80,810, 18,018 ਅਤੇ 10,118। ਅਤੇ ਬੱਚੇ ਇਹਨੂੰ ਦੇਖ ਲਓ, ਸਭ ਤੋਂ ਪਹਿਲਾਂ ਵਾਲਾ 8, 8, 8, ਇੱਥੇ 1 ਅਤੇ ਇੱਥੇ 1, ਆਹ ਦੋਨੋਂ ਸੰਖਿਆਵਾਂ ਛੋਟੀਆਂ ਹੈਗੀਆਂ ਬੱਚੋ, ਆਹ ਸਾਰੀਆਂ ਵੱਡੀਆਂ ਕਿਉਂਕਿ 8 ਨਾਲ ਸ਼ੁਰੂ ਹੋ ਰਹੀਆਂ।
ਤੇ ਅਗਲਾ ਬੱਚੇ ਦੇਖੋ ਪਹਿਲਾ ਅੰਕ ਬਰਾਬਰ ਹੋ ਗਿਆ, ਅਗਲਾ ਦੇਖੋ ਵੀ ਇੱਥੇ 8 ਹੈ ਤੇ ਇੱਥੇ 10, ਛੋਟਾ ਕਿਹੜਾ ਹੋਇਆ ਬੱਚੇ? ਆਹ ਵਾਲਾ ਅੰਕ ਛੋਟਾ ਹੋਇਆ, 10,018। ਅਗਲਾ ਬੱਚੇ 32,334, 23,443, 24,334, 33,342 ਤੇ 32,343। ਤੇ ਬੱਚੇ ਸਭ ਤੋਂ ਪਹਿਲਾਂ ਤਾਂ ਆਹ ਦੇਖੀਦਾ ਹੁੰਦਾ ਕਿ ਸੰਖਿਆਵਾਂ ਬਰਾਬਰ, ਅੰਕ ਜਿਹੜੀ ਇਹ ਸੰਖਿਆ ਵਿੱਚ ਅੰਕਾਂ ਦੀ ਗਿਣਤੀ ਉਹ ਬਰਾਬਰ ਹੋਣੀ ਚਾਹੀਦੀ, ਫਿਰ ਆਪਾਂ ਇਹਨੂੰ ਇੱਦਾਂ ਦੇਖੀਦਾ ਹੁੰਦਾ। ਜੇ ਮਤਲਬ ਸੰਖਿਆ ਦੀ ਗਿਣਤੀ ਘੱਟ ਹੈਗੀ ਤਾਂ ਉਹ ਛੋਟੀ ਸੰਖਿਆ, ਜੇ ਸੰਖਿਆ ਮਤਲਬ ਸੰਖਿਆ ਵਿੱਚ ਅੰਕਾਂ ਦੀ ਗਿਣਤੀ ਵੱਧ ਹੈਗੀ ਤਾਂ ਵੱਡੀ ਸੰਖਿਆ ਆਪਣੇ ਆਪ ਬਣ ਜਾਂਦੀ ਹੈ। ਲੇਕਿਨ ਇੱਥੇ ਦੇਖੋ ਪੰਜ ਪੰਜ ਅੰਕ ਹੈਗੇ ਸਾਰੇ, ਫਿਰ ਆਪਾਂ ਪਹਿਲਾ ਪਹਿਲਾ ਅੰਕ ਦੇਖਾਂਗੇ, 3, 2, 2, 3, 3। ਅਤੇ ਹੁਣ ਆਹ 2 ਵਾਲਾ ਜਿਹੜਾ ਹੈਗਾ ਇਹ ਛੋਟਾ ਆਇਆ ਵਿੱਚੋਂ, ਅਤੇ ਇਹਦੇ ਵਿੱਚੋਂ ਦੇਖੋ ਆਹ ਦੂਜਾ ਅੰਕ ਦੇਖਾਂਗੇ, ਇੱਥੇ 3 ਹੈ, ਇੱਥੇ 4 ਹੈ, ਅਤੇ ਆਹ ਸੰਖਿਆ ਆਪਣੀ ਛੋਟੀ ਹੋ ਗਈ, 23,443। ਅਤੇ ਬੱਚੋ ਜਿਹੜੇ 2 ਸਵਾਲ ਤੁਸੀਂ ਆਪਣੇ ਆਪ ਕਰਨੇ ਹੈਗੇ ਹੈ। ਬੱਚੋ ਅਗਲਾ ਸਵਾਲ ਹੈ, ਸੰਖਿਆਵਾਂ ਨੂੰ ਵੱਧਦੇ ਕ੍ਰਮ ਵਿੱਚ ਲਿਖੋ। ਜਿਦਾਂ ਆਪਾਂ ਪਹਿਲੇ ਵੀ ਸਵਾਲ ਕੀਤੇ ਹੋਏ ਹੈ, ਵੱਧਦੇ ਕ੍ਰਮ 'ਚ ਕੀ ਹੁੰਦਾ? ਛੋਟੀ ਤੋਂ ਵੱਡੀ ਸੰਖਿਆ ਤੋਂ ਪਹਿਲੇ, ਸਭ ਤੋਂ ਪਹਿਲੇ ਛੋਟੀ ਸੰਖਿਆ ਲਿਖਣੀ ਹੈ, ਫਿਰ ਉਸ ਤੋਂ ਵੱਡੀ, ਸਭ ਤੋਂ ਵੱਡੀ। ਅਤੇ ਇਹਨਾਂ ਵਿੱਚ ਬੱਚੋ ਦੇਖਿਓ, ਆਹ 9,036 ਹੈ, 6,309 ਹੈ, 9,610 ਹੈ, 699 ਅਤੇ 1,000। ਬੱਚੇ ਸੈਂਕੜੇ ਵਾਲੀ ਰਕਮ ਛੋਟੀ ਹੋਵੇਗੀ, 3 ਅੰਕ ਹੈਗੇ, 1, 2, 3, 1, 2, 3, 4, ਇਹਦੇ ਵਿੱਚ 4 ਹੈਗੇ, ਅਤੇ ਆਹ ਛੋਟੀ ਸੰਖਿਆ ਹੋਈ, ਤਾਂ ਸਭ ਤੋਂ ਪਹਿਲਾਂ ਛੋਟੀ ਸੰਖਿਆ ਲਿਖ ਲਈ ਆਪਾਂ 699। ਹੁਣ ਬੱਚੋ ਇਹਨਾਂ ਵਿੱਚ ਦੇਖਣਾ ਹੈਗਾ ਆਪਾਂ ਛੋਟੀ ਸੰਖਿਆ ਕਿਹੜੀ ਹੋਵੇਗੀ, 9,000, 6,000, 9,000 ਅਤੇ 1,000। ਬੱਚੇ 1,000 ਵਾਲੀ ਛੋਟੀ ਹੋਵੇਗੀ, ਅਤੇ ਆਹ ਆਪਾਂ 2 ਲਿਖ ਲਈਆਂ, ਹੁਣ ਬਾਕੀ ਆਹ 3 ਬਚ ਗਈਆਂ ਸਾਡੇ ਕੋਲ ਬੱਚਿਓ। ਅਤੇ ਹੁਣ ਇਹਨਾਂ ਤਿੰਨਾਂ ਵੀ ਦੇਖਣਾ ਛੋਟੀ ਸੰਖਿਆ ਕਿਹੜੀ ਹੈ ਬੱਚਿਓ, 6 ਵਾਲੀ ਛੋਟੀ ਹੋ ਗਈ, 6,309। ਅਤੇ ਹੁਣ ਤੋਂ ਬਾਅਦ ਆਪਣੀਆਂ 2 ਸੰਖਿਆਵਾਂ ਬਚੀਆਂ, ਇੱਕ ਆਹ ਵਾਲੀ ਬਚੀ ਹੈ ਅਤੇ ਇੱਕ ਆਹ ਵਾਲੀ। ਅਤੇ ਹੁਣ ਇਹ ਦੇਖੋ ਬੱਚਿਓ ਪਹਿਲਾ ਅੰਕ ਦਾ ਬਰਾਬਰ ਹੈਗਾ, ਅਗਲਾ ਅੰਕ ਦੇਖ ਲਓ, ਇੱਥੇ 0 ਹੈ, ਇੱਥੇ 6 ਹੈ, ਅਤੇ ਆਪਾਂ ਛੋਟੀ ਕਿਹੜੀ ਬੱਚਿਓ? ਆਹ ਵਾਲੀ, ਅਤੇ ਲਿਖਾਂਗੇ 9,036, ਅਤੇ ਲਾਸਟ ਵਾਲੀ ਜਿਹੜੀ ਬਚ ਗਈ 9,610। ਇਹ ਬੱਚੇ ਕਿਹੜਾ ਹੋ ਗਿਆ? ਵੱਧਦੇ ਕ੍ਰਮ, ਕਿਹੜਾ ਕ੍ਰਮ ਹੋ ਗਿਆ? ਵੱਧਦੇ, ਦੇਖੋ ਸਭ ਤੋਂ ਛੋਟੀ, ਉਸ ਤੋਂ ਵੱਡੀ, ਉਸ ਤੋਂ ਵੱਡੀ, ਉਸ ਤੋਂ ਵੱਡੀ, ਸਭ ਤੋਂ ਵੱਡੀ। ਅਗਲਾ ਹੈ ਬੱਚਿਓ 37,492, 94,713, 49,273, 61,047, 52,364। ਬੱਚੇ ਇਹਦੇ ਦੇਖੋ ਸਾਰੀਆਂ ਸੰਖਿਆਵਾਂ 10,000 ਤੱਕ ਹੈਗੀਆਂ। ਤਾਂ ਸਭ ਤੋਂ ਪਹਿਲਾਂ ਆਪਾਂ ਪਹਿਲਾ ਅੰਕ ਦੇਖੋ, ਇੱਥੇ 3 ਹੈ, 9 ਹੈ, 4 ਹੈ, 6 ਹੈ ਅਤੇ 5 ਹੈ। ਸਭ ਤੋਂ ਛੋਟਾ ਅੰਕ ਕਿਹੜਾ ਬੱਚਿਓ? 3 ਹੋਏਗਾ। ਅਤੇ ਪਹਿਲੀ ਸੰਖਿਆ ਕੀ ਆ ਗਈ ਸਾਡੇ ਕੋਲ? 37,492। ਉਹ ਤੋਂ ਬਾਅਦ ਬੱਚੇ ਕਿਹੜਾ ਹੈਗਾ, ਇਹਨਾਂ 'ਚ ਛੋਟਾ ਕਿਹੜਾ ਹੈਗਾ? 4 ਵਾਲਾ ਹੋਏਗਾ, 49,273। ਅਤੇ ਹੁਣ ਆਹ 3 ਸੰਖਿਆਵਾਂ ਬਚੀਆਂ ਬੱਚਿਓ, 9 ਵਾਲੀ, 6 ਅਤੇ 5, ਅਤੇ ਆਹ ਵਾਲੀ ਹੋਏਗੀ ਆਪਣੀ 52,364। ਅਤੇ ਆਹ 2 ਬਚ ਗਈਆਂ, ਆਹ ਛੋਟੀ ਹੈ ਬੱਚਿਓ 61,047, ਅਤੇ ਲਾਸਟ ਵਿੱਚ ਬੱਚਿਓ ਸਾਡੇ ਕੋਲ ਆ ਗਈ 94,713। ਅਤੇ ਸਾਡਾ ਕੀ ਹੋ ਗਿਆ ਬੱਚਿਓ? ਇਹ ਵੱਧਦਾ ਕ੍ਰਮ। ਅਗਲਾ ਹੈ ਬੱਚਿਓ 63,918, 36,829, 45,261, 61,514, 63,819। ਪਹਿਲੀ ਗੱਲ ਦੇਖੋ ਬੱਚੇ ਸਾਰੀਆਂ ਸੰਖਿਆਵਾਂ 10,000 ਤੱਕ ਹੈਗੀਆਂ ਹੈ। ਅਤੇ ਇਹਦੇ ਵਿੱਚ ਆਪਾਂ ਪਹਿਲਾ ਅੰਕ ਦੇਖਣੇ ਆ, 6, 3, 4, 6, 6। ਤਾਂ ਸਭ ਤੋਂ ਛੋਟਾ ਕਿਹੜਾ ਅੰਕ ਹੋ ਗਿਆ ਬੱਚਿਓ? 3 ਵਾਲਾ, ਮਤਲਬ 36,829। ਆ ਹੋ ਗਿਆ ਬੱਚਿਓ। ਹੁਣ ਇਹਨਾਂ 'ਚ ਛੋਟਾ ਕਿਹੜਾ ਹੈਗਾ? ਆ 4 ਵਾਲਾ, ਅਤੇ ਆਪਾਂ ਲਿਖਾਂਗੇ 45,261। 3 ਸੰਖਿਆਵਾਂ ਬਚ ਗਈਆਂ ਬੱਚਿਓ, 3, 6, 6 ਲੱਗੇ ਹੈ। ਹੁਣ ਅਗਲਾ ਅੰਕ ਦੇਖ ਲਓ, ਇੱਥੇ 3 ਹੈਗਾ, ਇੱਥੇ 1 ਹੈਗਾ, ਅਤੇ ਇੱਥੇ 3 ਹੈਗਾ, ਅਤੇ ਆ 1 ਵਾਲੀ ਛੋਟੀ ਹੋਏਗੀ 61,514। ਹੁਣ ਬੱਚਿਓ ਆ 2 ਸੰਖਿਆਵਾਂ ਬਚ ਗਈਆਂ, ਇੱਥੇ ਦੂਜੇ ਅੰਕ 'ਤੇ ਵੀ 3-3 ਹੈਗਾ, ਅਤੇ ਹੁਣ ਅਗਲਾ ਅੰਕ ਦੇਖ ਲਓ, ਆ 9 ਹੈਗਾ, ਇੱਥੇ 8, ਅਤੇ ਆਹ ਸੰਖਿਆ ਛੋਟੀ ਹੋ ਗਈ 63,819, ਅਤੇ ਲਾਸਟ ਆ ਗਿਆ ਸਾਡੇ ਕੋਲ 63,918। ਬੱਚੇ ਦੇਖੋ ਜਦੋਂ ਆਪਾਂ ਵੱਧਦਾ ਕ੍ਰਮ ਲਿਖਣਾ ਹੁੰਦਾ, ਸਭ ਤੋਂ ਪਹਿਲੇ ਛੋਟੀ ਰਕਮ ਚਾਹੀਦੀ ਹੈ, ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ, ਉਸ ਤੋਂ ਵੱਡੀ, ਸਭ ਤੋਂ ਵੱਡੀ। ਇਹ ਆਪਣਾ ਸੀਗਾ ਬੱਚਿਓ ਵੱਧਦਾ ਕ੍ਰਮ। ਅਤੇ ਇਹਦੇ ਵਿੱਚ 2 ਸਵਾਲ ਹੋਰ ਹੈਗੇ ਬੱਚਿਓ, ਅਤੇ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਆਪ ਕਰੋ। ਦੇਖੋ ਬੱਚੇ ਪਹਿਲੀ ਰਕਮ ਹੈ 36,118, 70,225, 27,052,
36,343 52,073 इन्हें जो छोटी रकम पहले लिख लो ते उस तो बाद वड्डी तो वड्डी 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 संख्या लिखी जाओ। सेम इसे तरह बचियो ये भी आपां बद्धे क्रम से लिखना हैगा 28,136 28,236 28,853 28,534 28,435 तो इहदे विच भी देखना हैगा सब तो छोटी संख्या कि हैगी है वो सब तो पहले लिख लो, उस तो बाद अगली संख्या उस तो वड्डी उस तो वड्डी उस तो वड्डी उस तो वड्डी ते सब तो वड्डी ये साडा आ जाएगा बच्चो वधदा क्रम। बच्चो अगला है संख्यावां नूं घटदे क्रम विच लिखो, मतलब की है सब तो पहले वड्डी रकम आएगी उस तो बाद छोटी छोटी आपां इस तरह लिखते जावांगे। हाँ तो देखो सवाल पहला वे 7,084 8,084 4,048 5,074 6,785। देखो बच्चे सारिया रकम 1,000 तक है, तो इसलिए अपना पहला अंक देखना है 7,8,4,5,6 सब तो वड्डा अंक जिहड़ा होया बच्चे आ वाला होया आ, तो आप लिखांगे 8,084। हुण इन्हां विचों देखो वड्डा अंक किहड़ा हैगा, आ बच्चे 7 वाला हैगा 7,084। उस तो बाद इन्हां तिन्नां विच किहड़ा अंक सब तो वड्डा, 6 वाला विचों लिखांगे आपां 6,785 दो रह गए, तो इन्हें जो बड़ा किड़ा बचे पांच वाला तो 5,074 तो लास्ट किड़ा बच गया 4,048। बच्चे ये भी देखो की है आ सब तो वड्डी संख्या उस तो छोटी उस तो छोटी उस तो छोटी सब तो छोटी, ये अपना होंगे बचो घट का क्रम। अगला है बचे 61,272 71,262 51,721 41,112 62,271। बच्चे सब तो पहले की है रकमों को पढ़ना होंदा है, देखना होंदा कि केड़ियां केड़ी रकमां कित्थों शुरू हो रही है, सारी रकमां कित्थों बच्चे 10,000 तो शुरू हो रही हैं, इसलिए पहला अंक देख लो बच्चे सारे 6,7,5,4,6 तो सब तो बड़ी संख्या केड़ी है बच्चे 7 वाली होएगी, 7 सब तो बड़ा है इन्हां विच्चों, तो अपना आ गया बच्चे 71,262 तो हुण अब 6 वाली बच्चे लेकिन 6 दो संख्याव आ गई, आ भी 6 वाली है आ भी 6 वाली, तो दूजा अंक देख लो इतने 1 है बच्चे इतने 2 हैगा, तो अपना आ वड्डी हो गई दूजी 62,271 तो उस तो बाद बच्चे आ वाली रकम आ जाएगी 61,272 तो हुण कि रकम बच गई बच्चों आ 2 बच गई, तो इन्हां च वड्डी कि 5 वाली 51,721 तो सब तो छोटी आ गई बच्चों 41,112। अगला है बच्चे 72,280 82,720 87,020 82,270 28,780 सारी रकमों बच्चे 10,000 तो शुरू हो रही हैं 7,8,8,2 तो सब तो वड्डी संख्या बच्चे केड़ी गई आ 8 वाली होएगी, ये भी 8 वाली हैगी है आ भी 8 वाली हैगी है, तो हुण देखना दूजा अंक देख लो बच्चे आ 2 इतने 7 है दोनों बराबर हो गई, तो आ वाली वड्डी हैगी है पहली संख्या हो गई बच्चे 87,220 हूँ आ ते आ संख्या देखनी है दोनों दूजा अंक बराबर हैगा, तीजा इतने 7 हैगा इतने 2 ते आ संख्या वड्डी हो गई 82,720 तीजे नंबर ते आ जाएगी बच्चे 82,270 ते दो बच गई बच्चे आ 7 वाली वड्डी ते 2 वाली छोटी है, तो लिखांगे आपां 72,280 ते सब तो छोटी होगी बच्चे 28,780 गो। बच्चों अगला सवाल है 99,063 93,083 94,835 99,093 96,039 तो बच्चों ये की है देखो सारिया संख्यावां 10,000 तो शुरू हो रही है, तो तुसी अपना देख लेना वड्डी रकम केड़ी हैगी वड़ी संख्या केड़ी हैगी है वह पहले, तो अपने आप सवाल करना हैगा। अगली अगला सवाल वे 83,226 86,203 28,306 28,603 27,503 तो ये बच्चों देख लेना सारिया संख्यावान 10,000 तो शुरू हो रही है, तो सारा पहले वड्डी तो छोटी छोटी लेके ये सवाल तुम अपने आप करना है। बच्चों अगला सवाल है देखो अंक अंक जो 6, 7, 8, 4, 1 नौ वरतते हुए 5 अंकों की वड्डी तो वड्डी अते छोटी तो छोटी संख्या लिखो। अंक कि अंक लिख लो, एक 6 हैगा 7 है 8 है 4 है अते 1 है, तो आप इन्हें वरत के वड्डी तो वड्डी संख्या लिखनी हैगी बच्चों, पहले देखो वड्डी तो वड्डी संख्या
ਕਿੱਦਾਂ ਲਿਖਾਂਗੇ ਬੱਚੇ ਵੱਡੀ ਤੋਂ ਵੱਡੀ ਸੰਖਿਆ ਵਿੱਚ ਕੀ ਹੁੰਦਾ? ਸਭ ਤੋਂ ਪਹਿਲੇ ਬੱਚੇ ਆਪਾਂ ਵੱਡਾ ਅੰਕ ਲੈਂਦੇ ਹਾਂ, ਜਿੱਦਾਂ ਆਏਗਾ 8 ਲੈ ਲਿਆ ਆਪਾਂ, ਉਹ ਤੋਂ ਬਾਅਦ ਕਿਹੜਾ ਲਵਾਂਗੇ ਆਪਾਂ ਜਿਹੜੇ ਬਾਕੀ ਬਚ ਗਏ ਆ 7 ਆ ਗਿਆ, ਉਹ ਤੋਂ ਬਾਅਦ ਆ ਗਿਆ ਬੱਚੇ 6, ਫਿਰ ਆ ਗਿਆ ਸਾਡੇ ਕੋਲ 4 ਅਤੇ 1, ਆ ਸਾਡੀ ਵੱਡੀ ਤੋਂ ਵੱਡੀ ਸੰਖਿਆ ਬਣ ਗਈ ਬੱਚਿਓ 87,641। ਹੁਣ ਆਪਾਂ ਲਿਖਣੀ ਹੈਗੀ ਹੈ ਬੱਚਿਓ ਛੋਟੀ ਤੋਂ ਛੋਟੀ ਸੰਖਿਆ, ਇਹੀ ਅੰਕ ਆਪਾਂ ਵਰਤਣੇ ਹੈਗੇ ਹੈ। ਹੁਣ ਕੀ ਕਰਾਂਗੇ, ਸਭ ਤੋਂ ਪਹਿਲੇ ਛੋਟੀ ਸੰਖਿਆ ਲਵਾਂਗੇ, ਆ ਆਪਣੀ ਆ ਗਈ 1, ਫਿਰ ਇਹਨਾਂ ਤੋਂ ਛੋਟੀ ਕਿਹੜੀ ਹੈਗੀ 4 ਲੈ ਲਏ, ਅੱਜ ਤੋਂ ਜੋ ਬੱਚਿਓ 6, ਫਿਰ ਆਪਣਾ ਆ ਗਿਆ 7, ਅਤੇ ਫਿਰ ਆ ਗਿਆ ਆਪਣਾ 8, ਅਤੇ ਛੋਟੀ ਛੋਟੀ ਸੰਖਿਆ ਕਿਹੜੀ ਹੋ ਗਈ ਬੱਚਿਓ 14,678। ਅਤੇ ਅਗਲਾ ਸਵਾਲ ਹੈ ਬੱਚਿਓ, ਅੰਕਾਂ 5, 8, 3, 0 ਅਤੇ 9 ਨੂੰ ਵਰਤਦੇ ਹੋਏ 5 ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਛੋਟੀ ਸੰਖਿਆ ਲਿਖੋ। ਬੱਚੇ ਇਹਦੇ 'ਚ 0 ਆ ਗਿਆ, ਬਾਕੀ ਸਵਾਲ ਉਸੇ ਤਰ੍ਹਾਂ ਆ ਗਿਆ, ਲੇਕਿਨ 0 ਵੇਲੇ ਆਪਾਂ ਕੀ ਕਰਾਂਗੇ ਹੁਣੇ ਦੇਖ ਲੈਂਦੇ ਆਪਾਂ। ਪਹਿਲੀ ਸੰਖਿਆ ਹੈਗੀ, ਅੰਕ ਹੈਗਾ ਬੱਚੇ 5, 8, 3, 0 ਅਤੇ 9, ਅਤੇ ਪਹਿਲੇ ਆਪਾਂ ਵੱਡੀ ਸੰਖਿਆ ਬਣਾਵਾਂਗੇ, ਵੱਡੀ ਤੋਂ ਵੱਡੀ, ਮਤਲਬ ਇਸ ਤੋਂ ਵੱਡੀ ਨਹੀਂ ਬਣੇਗੀ ਹੋਰ, ਵੱਡੀ ਤੋਂ ਵੱਡੀ ਸੰਖਿਆ। ਬੱਚੇ ਸਭ ਤੋਂ ਪਹਿਲੇ ਵੱਡਾ ਅੰਕ ਕਿਹੜਾ ਹੈਗਾ 9, ਇਹਨਾਂ 'ਚੋਂ ਵੱਡਾ ਕਿਹੜਾ ਹੈਗਾ 8, ਫਿਰ ਕਿਹੜਾ ਹੈਗਾ 5, ਫਿਰ ਆਏਗਾ 3, ਫਿਰ ਆ ਜਾਏਗਾ 0, ਅਤੇ ਵੱਡੀ ਤੋਂ ਵੱਡੀ ਸੰਖਿਆ ਬਣ ਗਈ ਬੱਚੇ 98,530। ਛੋਟੀ ਤੋਂ ਛੋਟੀ ਸੰਖਿਆ ਬਣਾਉਣ ਲਈ ਥੋੜ੍ਹਾ ਜਿਹਾ ਹੈਗਾ ਬੱਚੇ, ਛੋਟੀ ਤੋਂ ਛੋਟੀ ਸੰਖਿਆ ਬੱਚੇ ਦੇਖੋ ਇਹਦੇ ਵਿੱਚ, ਕਿਉਂਕਿ ਅਸੀਂ ਸਾਰੇ ਅੰਕ ਵਰਤਣੇ ਹੈਗੇ ਹੈ, ਅਗਰ ਅਸੀਂ 0 ਪਹਿਲੇ, ਕਿਉਂਕਿ ਛੋਟੀ ਛੋਟੀ ਸੰਖਿਆ 0 ਹੀ ਹੈਗੀ ਹੈ, ਜੇ ਅਸੀਂ ਪਹਿਲੇ ਲਿਖਤਾ ਤਾਂ ਫਿਰ ਤਾਂ 4 ਹੀ ਅੰਕ ਰਹਿ ਜਾਣੇ ਆਪਣੇ, ਠੀਕ ਹੈ ਨਾ। ਅਤੇ ਜਿਹੜੀ 0 ਹੈਗੀ ਉਹ ਦੂਜੇ ਨੰਬਰ 'ਤੇ ਲਿਖੀ ਦੀ ਹੁੰਦੀ, ਪਹਿਲੇ ਸਭ ਤੋਂ ਪਹਿਲੇ ਬੱਚੇ ਛੋਟਾ ਕੀ ਹੈਗਾ 3, ਅਤੇ ਉਹ ਤੋਂ ਬਾਅਦ ਆਪਾਂ ਲਿਖ ਲਈ 0, ਅਤੇ ਉਹ ਤੋਂ ਬਾਅਦ ਵਿੱਚ ਬੱਚੇ ਆ 2 ਆ ਗਏ, ਉਹ ਤੋਂ ਬਾਅਦ ਆਪਣਾ ਛੋਟਾ ਕਿਹੜਾ ਹੈਗਾ 5, ਅਤੇ ਉਹ ਤੋਂ ਬਾਅਦ ਬੱਚੇ 8 ਅਤੇ 9, ਅਤੇ ਇਹ ਬਣ ਗਈ ਆਪਣੇ ਬੱਚੋ 30,599। ਇਹਦੇ ਵਿੱਚ ਦੁਬਾਰਾ ਦੇਖੋ, ਅਗਰ ਅਸੀਂ 0 ਨੂੰ ਪਹਿਲੇ ਲਗਾ ਦਿੰਦੇ ਹਾਂ ਫਿਰ ਸਾਡੇ ਕੋਲ ਆਹ ਸੰਖਿਆ ਬਣੇਗੀ ਬੱਚਿਓ ਆਹ, ਅਤੇ ਇਹਨੂੰ ਅਸੀਂ ਕੀ ਪੜਾਂਗੇ ਬੱਚਿਓ, ਇਹ ਆਪਣੀ 10,000 ਤਾਂ ਹੋਈ ਨਹੀਂ, ਇਹ ਤਾਂ 3,000 ਤੋਂ ਸ਼ੁਰੂ ਹੋ ਰਹੀ ਹੈ, ਇਹ ਅੰਕ ਰਹਿ ਗਏ 4, ਅਤੇ ਉਹਨਾਂ ਕੀ ਕਿਹਾ ਸੀ ਸਾਨੂੰ 5 ਅੰਕਾਂ ਦੀ, ਉਹਨਾਂ ਕੀ ਕਿਹਾ 5 ਅੰਕਾਂ ਦੀ ਵੱਡੀ ਵੱਡੀ ਸੰਖਿਆ ਬਣਾਈ, ਇਸ ਲਈ ਆਪਾਂ ਜਿਹੜੀ 0 ਹੈ ਉਹ ਆਪਾਂ ਵਿੱਚ ਲਿਖਦੇ ਤਾਂ ਜੋ 30 ਬਣਨ, 5 ਅੰਕ ਪੂਰੇ ਹੋ ਜਾਣ। ਚਲੋ ਅਗਲਾ ਹੈ ਬੱਚਿਓ ਸਵਾਲ, ਵੱਖ ਵੱਖ ਅੰਕਾਂ ਦਾ ਪ੍ਰਯੋਗ ਕਰਕੇ 5 ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਛੋਟੀ ਸੰਖਿਆ ਲਿਖੋ। ਬੱਚਿਓ ਪਹਿਲੇ ਇਹਨਾਂ ਵਿੱਚ ਦੇਖੋ ਅੰਕ ਦਿੱਤੇ ਹੋਏ ਆ, ਲੇਕਿਨ ਇੱਥੇ ਅੰਕ ਨਹੀਂ ਦਿੱਤੇ ਹੈ, ਅੰਕ ਅਸੀਂ ਆਪਣੀ ਮਰਜ਼ੀ ਦਾ ਲੈਣੇ ਹੈਗੇ ਆ, ਕੋਈ ਵੀ ਅੰਕ ਲੈ ਸਕਦੇ ਹਾਂ, ਲੇਕਿਨ ਉਹ ਸੰਖਿਆ ਵੱਡੀ ਤੋਂ ਵੱਡੀ ਹੋਣੀ ਚਾਹੀਦੀ ਹੈ। ਦੇਖੋ ਵੱਡੀ ਤੋਂ ਵੱਡੀ ਸੰਖਿਆ, ਅੰਕ ਅਸੀਂ ਮਰਜ਼ੀ ਨਾਲ ਲੈਣੇ ਵਿੱਚ, ਅੰਕ ਦੇਖੋ ਸਾਨੂੰ ਪਤਾ ਕਿ 9 ਸਭ ਤੋਂ ਵੱਡਾ ਅੰਕ ਹੈ, ਉਹ ਤੋਂ ਬਾਅਦ 9 ਤਾਂ ਲਿਖ ਲਿਆ ਆਪਾਂ ਨੇ, ਅਤੇ ਉਹ ਤੋਂ ਬਾਅਦ ਆਪਣਾ ਬੱਚੋ ਆ ਗਿਆ 8, ਹਾਂ, ਅਤੇ ਵੱਖ ਵੱਖ ਅੰਕ ਗਿਆ ਬੱਚੇ, ਵੱਖ ਵੱਖ ਗਿਆ ਵੀ ਇੱਕ ਅੰਕ ਨੂੰ ਵਾਰ ਵਾਰ ਨਹੀਂ ਲਿਖ ਸਕਦੇ ਆਪਾਂ, ਅਲੱਗ ਅਲੱਗ ਅੰਕ ਲੈਣੇ ਹੈਗੇ ਆ। ਹੁਣ ਆ ਗਿਆ 7, 6, 5, ਅਤੇ ਬੱਚੋ 5 ਅੰਕ ਹੋ ਗਏ, 1, 2, 3, 4, 5, 98,765 ਵੱਡੀ ਰਕਮ ਹੋ ਗਈ, ਵੱਡੀ ਸੰਖਿਆ ਹੋ ਗਈ। ਅਤੇ ਅੱਗੇ ਹੈ ਬੱਚਿਓ ਛੋਟੀ ਤੋਂ ਛੋਟੀ ਸੰਖਿਆ, ਬੱਚੇ ਦੇਖੋ ਉਹੀ ਗੱਲ ਆ ਗਈ 0 ਵਾਲੀ, ਆਪਾਂ 0 ਮਤਲਬ ਵੈਸੇ ਛੋਟੀ ਸੰਖਿਆ ਹੁੰਦੀ, ਲੇਕਿਨ 0 ਅਗਰ ਪਹਿਲੇ ਲਿਖਤਾ ਤਾਂ 5 ਅੰਕ ਨਹੀਂ ਰਹਿ ਜਾਣਗੇ, ਇਸ ਲਈ ਪਹਿਲੇ 1 ਲੈ ਲਓ, ਫਿਰ 0 ਆ ਵਿਚਕਾਰ ਆ ਗਿਆ, ਫਿਰ 2, 3 ਅਤੇ 4, 5 ਅੰਕ ਹੋ ਗਏ ਬੱਚੇ 1, 2, 3, 4, 5, ਅਤੇ ਛੋਟੀ ਛੋਟੀ ਸੰਖਿਆ ਕਿਹੜੀ ਬਣੇਗੀ 10,234। ਅਤੇ ਇਸ ਦੇ ਨਾਲ ਹੀ ਬੱਚੋ ਆਪਣਾ 1.3 ਜਿਹੜਾ ਅਭਿਆਸ ਸੀਗਾ ਉਹ ਖਤਮ ਹੋ ਗਿਆ। ਧੰਨਵਾਦ।